Assalamu alaikum, kya haal hai janab, khairiyat se hai, theek hai. This is bike riding time. Aur jaise maine kaha ki tandem bike is a great physical activity. Bachchon ki bikes hain ye. To daily almost 30 to 45 minutes physical activity is important. Main khud kafi lazy ho raha hu pichle kuch mahino se, yo samjhe weeks se, trying to get back on the track. Anyway, ਸਾਰਿਆਂ ਭੈਣਾਂ ਭਾਈਆਂ ਦਾ ਬੜਾ ਹੀ ਸ਼ੁਕਰੀਆ ਅਦਾ ਕਰਨਾ ਸੀ ਅੱਜ ਜਨਾਬ ਬੜੀ ਚੰਗੀ ਲਾਈਵ ਹੋਈ ਅਤੇ ਬੜੀ ਛਤਰੋਲ ਕੀਤੀ ਆਪਣੇ ਕਜ਼ਾਬਾ ਗੈਂਗ ਦੀ ਅਤੇ ਉਸ ਤੋਂ ਬਾਅਦ ਸੈਲੀਬ੍ਰੇਸ਼ਨ ਕਰਦੇ ਪਏ ਹਾਂ ਅਸੀਂ ਬਾਈਕ ਰਾਈਡਿੰਗ ਕਰਕੇ ਟੈਂਡਮ ਬਾਈਕ ਰਾਈਡਿੰਗ ਠੀਕ ਹੈ ਜਨਾਬ ਫਿਜ਼ੀਕਲ ਐਕਟੀਵਿਟੀ ਬਹੁਤ ਜ਼ਰੂਰੀ ਹੈ ਛਤਰੋਲ ਕੇ ਸਾਥ ਸਾਥ ਜੋ ਦੂਸਰੋਂ ਕੇ ਹਮ ਕਰਤੇ ਹੈ ਝੂਠੋਂ ਕੀ ਕਰਤੇ ਹੈ ਔਰ ਡਰਾਮਾ ਕਰਨ ਵਾਲੋਂ ਕੀ ਕਰਤੇ ਹੈ ਬੱਚਾ ਚੁੱਕ ਪਾਰਟੀ ਅਤੇ ਗੈਂਗ 'ਚ ਗੈਂਗ ਵੀ ਕਰਦੇ ਹਾਂ ਬਾਕੀ ਜਨਾਬ ਸਭ ਕਾ ਬਹੁਤ ਸ਼ੁਕਰੀਆ ਅਸਲ ਸ਼ੁਕਰੀਆ ਅਦਾ ਕਰਨਾ ਥਾ ਮੈਨੇ ਜੀ ਐਨ ਕੁਰੇਸ਼ੀ ਸਾਹਿਬ ਕਾ ਮਹਿਰੇਨ ਸਬਤੈਨ ਮਾਰੀਆ ਅਲੀ ਉਸਕੇ ਬਾਅਦ ਅਮਰ ਸ਼ੇਰ ਜੱਟ ਸਾਹਿਬ ਫਿਆਜ਼ ਰਾਮੇ ਸਾਹਿਬ ਔਰ ਜਨਾਬ ਬੁਸ਼ਰਾ ਸ਼ਕੀਲ ਨਜਮ ਜ਼ਾਰਾ ਔਰ ਹਮਾਰੇ ਜੋ ਐਸਟੀਮਡ ਹੋਸਟ ਹੈ ਮਿਸ਼ੂ ਔਰ ਮਿਸਿਸ ਰਿਜ਼ਵੀ ਔਰ ਉਸਕੇ ਸਾਥ ਸਾਥ ਜਨਾਬ ਇਕਰਾ ਜੁਨੇਜੋ ਔਰ ਕੌਣ ਨਾਸਰ ਅਮੀਨ ਵੋਇਸ ਫਿਆਜ਼ ਰਾਮੇ ਸਾਹਿਬ ਕਾ ਪਹਿਲੇ ਨਾਮ ਲੈ ਲਿਆ ਤੋ ਇਨ ਸਭ ਕਾ ਬਹੁਤ ਬਹੁਤ ਸ਼ੁਕਰੀਆ ਕਿ ਉਹਨੇ ਬਹੁਤ ਜ਼ਿਆਦਾ ਟਾਈਮ ਦੀ ਅੱਜ ਕਾਫੀ ਲੈਂਥੀ ਹਮਾਰੀ ਮੈਰਾਥੋਨ ਲਾਈਵ ਹੋ ਗਈ ਬਟ ਵੀ ਵਾਂਟ ਟੂ ਕੰਟੀਨਿਊ ਦੈਟ ਔਰ ਕਜ਼ਾਬਾ ਗੈਂਗ ਕੋ ਜੁੱਤੀਆਂ ਛੁੱਤੀਆਂ ਲਾਉਣੀਆਂ ਹੀ ਪੈਣੀਆਂ ਨੇ ਸਾਨੂੰ ਚੰਗੇ ਤਰੀਕੇ ਨਾਲ ਅਤੇ ਬੜੀਆਂ ਜੁੱਤੀਆਂ ਲਾਉਣੀਆਂ ਨੇ ਇਹਨਾਂ ਨੂੰ ਠੀਕ ਹੈ ਜੀ ਤੋ ਜਨਾਬ ਸਭ ਕਾ ਬਹੁਤ ਸ਼ੁਕਰੀਆ ਅਤੇ ਕਜ਼ਾਬਾ ਗੈਂਗ ਨੂੰ ਅਸੀਂ ਪੁੱਛਣਾ ਸੀ ਹੋਰ ਕੋਈ ਸਾਡੇ ਲਈ ਖਿਦਮਤ ਹੋਣਾ ਆਰਾਮ ਹੈ ਚਲੋ ਠੀਕ ਹੈ ਫਿਰ ਹੋਰ ਟੀਕੇ ਤੁਹਾਡੇ ਵਾਸਤੇ ਤਿਆਰ ਨੇ ਜਨਾਬ ਬੜਾ ਹੀ ਲਵਲੀ ਵੈਦਰ ਹੋ ਰਿਹਾ ਤੋ ਇਹ ਹਮਾਰਾ ਵੀ ਪਹਿਲੇ ਵੀ ਸ਼ਾਇਦ ਬਾਤ ਹੋਈ ਥੀ ਕਿ ਹਮਾਰਾ ਐਕਸਰਸਾਈਜ਼ ਕਾ ਏਰੀਆ ਹੈ ਬਾਈਕ ਰਾਈਡਿੰਗ ਜੋਗਿੰਗ ਰਨਿੰਗ ਵਟ ਐਵਰ ਯੂ ਵਾਂਟ ਟੂ ਡੂ 30 ਟੂ 45 ਮਿੰਟਸ ਡੇਲੀ ਇਜ਼ ਵੈਰੀ ਇੰਪੋਰਟੈਂਟ ਔਰ ਇਸਕੋ ਆਪ ਜਾਰੀ ਰੱਖੇ ਔਰ ਟੈਂਡਮ ਬਾਈਕ ਤੋਂ ਆਪਕੋ ਪਹਿਲੇ ਹੀ ਪਤਾ ਹੈ ਕਿ ਬੜੀ ਅੱਛੀ ਇੱਕ ਐਕਸਰਸਾਈਜ਼ ਹੈ ਔਰ ਜੁੱਤੀਆਂ ਮਾਰਨ ਵਾਲੀਆਂ ਜਿਹੜੀਆਂ ਨੇ ਨਾ ਮਾਰਨ ਵਾਸਤੇ ਤੁਹਾਨੂੰ ਪਤਾ ਹੈ ਕਿ ਸਟਰੋਂਗ ਹੋਣਾ ਪੈਂਦਾ ਤੋ ਚਲੇ ਜਨਾਬ ਬਹੁਤ ਹੀ ਸ਼ੁਕਰੀਆ ਸਭ ਕਾ ਅਗੇਨ ਇਨਸ਼ਾਅੱਲਾ ਵੀ ਗੋਇੰਗ ਟੂ ਕੰਟੀਨਿਊ ਆਵਰ ਸਟਰਗਲ ਵੀ ਆਰ ਗੋਇੰਗ ਟੂ ਕੰਟੀਨਿਊ ਰੇਜ਼ ਆਵਰ ਵੋਇਸ ਇਨ ਸਪੋਰਟ ਆਫ ਵਿਕਟਮਸ ਐਂਡ ਦੇਅਰ ਫੈਮਲੀਜ਼ ਮੈਦਿਕ ਆਜ਼ਮੀ ਸਾਹਿਬ ਔਰ ਉਨਕੀ ਪੂਰੀ ਫੈਮਲੀ ਕਾ ਬਹੁਤ ਬਹੁਤ ਸ਼ੁਕਰੀਆ ਅਸਲਾਮੁ ਅਲੈਕੁਮ